पीपल पार्टी की सरकार बनी तो असी पहले दिन तो ही फैसले लेने शुरू किए। उन्होंने फैसलों का हुण रिजल्ट आउण लग गया। सब तो पहला असी एक विधायक एक पेंशन दा कानून लियाउण दी गल कीती सी। बिल्कुल उस तरह असी बिजली की गल कीती सी। 1 जुलाई तो बिजली फ्री 600 यूनिट 2 महीनों का 300 यूनिट पर मंथ असी वादा कीता सी कि मोहल्ला क्लीनिक पिंड क्लीनिक बनावांगे। आम आदमी क्लीनिक डोर टू डोर आटा दाल स्कीम आऊ थोड़े को ऑप्शन है तुसी चुन सकते हो डीपू वाले तो लेना है जा जिहड़ी गड्डी आ रही है वह तो लेना है। कि नहीं जाना पैना विधवा पेंशन ते बुढ़ापा पेंशन कुंडा खड़का के बैंक तो जो भी रखा होगा जिहड़ी भी बैंक च उन्होंने खाता है वह बंदा आके बायोमीटर अंगूठा लवाऊगा तो बजुर्गों नूं हो पेंशन दे दूगा। आम आदमी पार्टी का जिहड़ा बूटा लाया सी लोगों ने 16 मार्च नूं असीं सौ चुकी उन्हों हुण फल ते फुल लगन लग गए। आजम भगत सिंह 23 साल की उम्र च आम तौर पर मुंडे अपने बापू तो मोटरसाइकिल मंगते होंगे है पर 23 साल की उम्र च शहीद आजम भगत सिंह हो रही अपने साथियों समेत अंग्रेजों तो मुल्क मंग रहे थी और लैके भी दिता उन्होंने। दुख की गल है कि सिर्फ 15 अगस्त 23 मार्च 31 जुलाई शहीद ऊधम सिंह का शहीदी दिन 16 नवंबर करतार सिंह सराभा जी ने संबंधित इन्हों दिनों ही असं उन्होंने याद करते हैं। असल चो साडे दिलों चो निकलने नहीं चाहिए उन्होंने सुपन की आजादी जी है वो घर घर तक पहुँचानी है। अजे भी देश विद्या पक्षों गुलाम है गरीब अपने बच्चे उत्थे नहीं पढ़ा सकता जिथे वह चाहता है। अज साडा देश हजे इलाज पक्षों मैडिकल पक्षों गुलाम है। साडे तो बाद च आजाद होए मुल्क उत्थे असी MBBS करन जाने हैं। मैं यूक्रेन की उदाहरण दे दिना 26-27 साल होए मुल्क नूं बने नूं तो उन्होंने इन्ना वधिया मैडिकल स्ट्रक्चर खड़ा कर लिया कि साडे बच्चे उत्थे ये तो लड़ाई वेले पता लगे अपन हजे भी रशिया के होर बहुत सारे मुल्क छोटे छोटे मुल्कों साडे बच्चे पढ़ रहे ने। सो असी मैडिकल वाले पासों असी गरंटी भी दी हुई है हैल्थ एंड एजुकेशन की। सो अज 75 मोहल्ला क्लीनिक समर्पित किए पंजाब नूं शानदार मोहल्ला क्लीनिक ने जिहड़ियां बिल्डिंगा बेकार पईयां सी उन्हां नूं असी वधिया तरीके नाल इस्तेमाल करांगे नवीं बनाउणी पे नवीं बनावांगे। मैडिकल कॉलेजां दी लिस्ट तुहाडे कोल आ गई होणी 2023 दे विच सब तो पहला फरवरी 2023 दे विच संत अतर सिंह इंस्टीट्यूट ऑफ मैडिकल साइंसिज मस्तुआना साहब संगरूर दे विच शुरू हो जूगा। मलेकोला विखे कम्यूनिटी कॉलेज का सेंटर नाल मिलके काम चलन लग जूगा। कपूरथले दे विच मैडिकल बनूगा कॉलेज गुरदासपुर च बनावांगे। कलानौर च खेतीबाड़ी कॉलेज बनाउणा है। हुशियारपुर च मैडिकल कॉलेज का काम जल्दी चल पूगा। सो असी मैडिकल पक्षों मैडिकल हब बनाउणा चाहुंदे पंजाब नूं। साडे धीआं पुत्तां नूं इत्थे MBBS करावांगे इत्थे हस्पतालां च उन्हां नूं नौकरियां मिलणगियां। अज आजादी का 75वां दिहाड़ा है पर आजादी नूं आम घरां तक पहुँचाउण की लड़ाई जारी है जो साडी सरकार भी निरंतर काम कर रही है। बिजली के बिल सितंबर जाएंगे 20 दिन बाद 51 लाख परिवारों नूं 0 बिल आऊगा। मोहल्ला क्लीनिक अज तो शुरू हो गए
बुढ़ापा पेंशन घर घर आऊगी, बुढ़ापे नूं बैंकां दीआं लाइनां अगे नहीं रोलना, ई गवर्नेंस, ई रजिस्ट्रियां, ई गरदारियां, ई फर्द, ई आर सी, ताकि वध तों वध लोक जिहड़े ने ਉਹ ਮਾਡਰਨ ਟੈਕਨੀਕ ਦਾ ਇਸਤੇਮਾਲ ਕਰ ਸਕਣ, ਉਹਨਾਂ ਦੇ ਦਫ਼ਤਰਾਂ ਦੀ ਖੱਜਲ ਖੁਆਰੀ ਸਰਕਾਰੀ ਦਫ਼ਤਰਾਂ ਦੀ ਉਹ ਖਤਮ ਹੋਵੇ, ਹੌਲੀ ਹੌਲੀ ਠੀਕ ਹੋਊਗਾ ਸਿਸਟਮ। ਪਰ ਚੱਲ ਪਏ ਹਾਂ, ਸਭ ਤੋਂ ਵਧੀਆ ਗੱਲ ਇਹ ਹੈ ਕਿ ਆਪਾਂ ਠੀਕ ਹੋਣ ਵੱਲ ਚੱਲ ਪਏ ਹਾਂ ਤਾਂ ਠੀਕ ਹੋ ਜਾਊਗਾ। ਪਹਿਲਾਂ ਤਾਂ ਆਪਾਂ ਉਲਟੇ ਪਾਸੇ ਨੂੰ ਚੱਲੇ ਹੋਏ ਸੀ, ਹੁਣ ਤਰੱਕੀ ਵੱਲ ਨੂੰ, ਸਿਸਟਮ ਨੂੰ ਠੀਕ ਕਰਨ ਵੱਲ ਨੂੰ ਚੱਲ ਪਏ ਹਾਂ। ਬਹੁਤ ਜਲਦੀ ਨਤੀਜੇ ਵੀ ਆਉਣੇ ਸ਼ੁਰੂ ਹੋ ਜਾਣਗੇ, ਅੱਜ ਤੋਂ ਨਤੀਜੇ ਆਉਣੇ ਸ਼ੁਰੂ ਹੋ ਗਏ। ਜਿਹੜਾ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ ਸੀ ਪੰਜਾਬ ਨੇ, ਅੱਜ 15 ਮੁਹੱਲਾ ਕਲੀਨਿਕ, ਆਮ ਆਦਮੀ ਪਾਰਟੀ ਕਲੀਨਿਕ ਚੱਲ ਪਏ, ਬਿੱਲ ਆਉਣਗੇ ਅੱਗੇ ਫਰੀ, ਜਿਹੜੀਆਂ ਜਿਹੜੀਆਂ ਵੀ ਗਰੰਟੀਆਂ ਅੱਗੇ ਮਹਿਲਾਵਾਂ ਨੂੰ 1000-1000 ਰੁਪਈਏ ਦੀ ਜਿਹੜੀ ਗਰੰਟੀ ਹੈ ਉਹਦੇ 'ਤੇ ਕੰਮ ਚੱਲ ਰਿਹਾ। ਕੋਈ ਹਵਾ 'ਚ ਨਹੀਂ ਛੱਡਿਆ ਅਸੀਂ ਕੋਈ ਧੀ ਹੈ, ਅਸੀਂ ਲੋਕਾਂ ਦਾ ਪੈਸਾ ਲੋਕਾਂ ਨੂੰ ਦੇ ਰਹੇ ਹਾਂ, ਅਸੀਂ ਕੋਈ ਕਰਜ਼ਾ ਨਹੀਂ ਲੈ ਰਹੇ। ਅਸੀਂ ਜ਼ਮੀਨਾਂ ਛੜਾਈਆਂ 9000 ਤੋਂ ਵੱਧ, 9000 ਤੋਂ ਵੱਧ ਏਕੜ ਜ਼ਮੀਨ ਰਸੂਖਦਾਰਾਂ ਦੇ, ਰਾਜਨੀਤਿਕ ਲੋਕਾਂ ਦੇ ਕਬਜ਼ੇ 'ਚੋਂ ਛੜਾਈ ਹੈ 9000 ਏਕੜ। ਹਜੇ ਹਜ਼ਾਰਾਂ ਏਕੜ ਹੋਰ ਪਈ ਹੈ, ਉਹਦਾ ਪੈਸਾ ਪੰਚਾਇਤਾਂ ਕੋਲ ਆਊਗਾ, ਪੰਚਾਇਤਾਂ ਕੋਲ ਪੈਸਾ ਆਊਗਾ, ਪੰਚਾਇਤਾਂ ਕੰਮ ਕਰਨਗੀਆਂ। ਸੋ ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਨੂੰ ਵਾਪਸ ਆਵੇ, ਉਹਨੂੰ ਅਸੀਂ ਫਰੀ ਦੀਆਂ ਰਿਓੜੀਆਂ ਨਹੀਂ ਕਹਿੰਦੇ। ਪਿਛਲੇ ਦਿਨ ਹੀ ਤੁਸੀਂ ਸੁਣਿਆ ਹੋਣਾ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਫਰੀ ਦੀਆਂ ਰਿਓੜੀਆਂ ਵੰਡੀ ਜਾਂਦੇ ਆ ਵੋਟਾਂ ਵਾਸਤੇ। ਤਾਂ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਲੋਕਾਂ ਦੇ ਟੈਕਸ 'ਚੋਂ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ, ਤੁਸੀਂ ਉਹਨੂੰ ਫਰੀ ਦੀਆਂ ਰਿਓੜੀਆਂ ਕਹਿੰਦੇ ਹੋ? ਜਿਹੜਾ ਤੁਸੀਂ ਹਰੇਕ ਬੰਦੇ ਦੇ ਖਾਤੇ 'ਚ 15-15 ਲੱਖ ਵਾਲੇ ਪਾਪੜ ਵੰਡੇ ਸੀ, ਉਹ ਕਿੱਧਰ ਗਏ ਫਿਰ? ਜਿਹੜਾ ਤੁਸੀਂ ਆਪਣੇ ਦੋਸਤਾਂ ਨੂੰ 10-10 ਲੱਖ ਕਰੋੜ ਦੇ ਕਰਜ਼ੇ ਮਾਫ ਕਰੀ ਜਾਂਦੇ ਹੋ, ਉਹ ਕੀ ਨੇ ਫਿਰ? ਬੈਂਕਾਂ ਜਿਹੜੀਆਂ ਨੇ ਉਹਨਾਂ ਨੂੰ ਲੁੱਟ ਕੇ ਭੱਜ ਗਏ ਜਿਹੜੇ, ਉਹ ਕੌਣ ਨੇ ਫਿਰ? ਸੋ ਜੇ ਲੋਕਾਂ ਦਾ ਟੈਕਸ ਦਾ ਪੈਸਾ ਸਰਕਾਰ ਕੋਈ ਬਚਾਉਂਦੀ ਹੈ, ਲੀਕੇਜ ਬੰਦ ਕਰਦੀ ਹੈ, ਭ੍ਰਿਸ਼ਟਾਚਾਰ ਬੰਦ ਕਰਦੀ ਹੈ, ਮਾਫੀਆ ਰਾਜ ਖਤਮ ਕਰਦੀ ਹੈ, ਸਰਕਾਰ ਕੋਲ ਪੈਸਾ ਆਉਂਦਾ, ਅਸੀਂ ਉਹ ਪੈਸਾ ਲੋਕਾਂ 'ਤੇ ਲਾਵਾਂਗੇ, ਕਿਉਂਕਿ ਉਹ ਪੈਸਾ ਲੋਕਾਂ ਦਾ। ਕੋਈ ਸਵਾਲ ਤੁਹਾਡਾ ਹੋਵੇ ਤਾਂ ਧੰਨਵਾਦ। ਹਰਜਿੰਦਰ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਵਧਾਈ ਦਿੱਤੀ ਹੈ ਮੈਨੂੰ ਅਤੇ ਦੇਖੋ ਪਤਾ ਕੀ ਹੈ ਇਹ ਇੰਟਰਨੈਸ਼ਨਲ ਨਹੀਂ, ਮੈਂ ਤੁਹਾਨੂੰ ਦੱਸਦਾ, ਪੰਜਾਬ ਦਾ ਪਾਣੀ ਜਿਹੜਾ ਬਹੁਤ ਵੱਡਾ ਮੁੱਦਾ ਹੈ, ਪੰਜਾਬ ਦਾ ਧਰਤੀ ਦਾ ਪਾਣੀ, ਉੱਪਰਲਾ ਪਾਣੀ ਵੀ। ਨੀਤੀ ਆਯੋਗ ਦੀ ਬੈਠਕ 'ਚ ਮੈਂ ਗਿਆ ਸੀ, ਇਹ ਤੋਂ ਪਹਿਲਾਂ ਉੱਥੇ ਗਿਆ ਨਹੀਂ ਕੋਈ, ਮੈਂ ਬੈਠਕ ਦੇ ਵਿੱਚ ਜਾ ਕੇ ਕਿਹਾ, ਹੈਰਾਨ ਰਹਿ ਗਏ ਨੀਤੀ ਆਯੋਗ ਦੇ ਉੱਥੇ ਜਿਹੜੇ ਅਧਿਕਾਰੀ ਸੀ ਕਿ ਜਿੰਨੇ ਹਾਰਸ ਪਾਵਰ ਦੀ ਮੋਟਰ ਨਾਲ ਅਸੀਂ ਝੋਨੇ ਵਾਸਤੇ ਧਰਤੀ 'ਚੋਂ ਪਾਣੀ ਕੱਢਦੇ ਹਾਂ, ਉਹਨੇ ਹਾਰਸ ਪਾਵਰ ਦੀ ਮੋਟਰ ਨਾਲ ਖਾੜੀ ਮੁਲਕਾਂ 'ਚ ਤੇਲ ਕੱਢਦੇ ਨੇ ਉਹ। ਅਸੀਂ ਥਰਡ ਫੋਰਥ ਲੇਅਰ 'ਤੇ ਚਲੇ ਗਏ, ਨਾਮ ਹੀ ਰਹਿ ਗਿਆ ਸੂਬੇ ਦਾ ਪੰਜ ਆਬ। ਸੋ ਧਰਤੀ ਵਾਲਾ ਪਾਣੀ ਵੀ ਬਚਾਉਣਾ ਹੈ, ਫਸਲਾਂ ਦੀ ਜਿਹੜੀ ਬਦਲੀ ਕਰਨੀ ਹੈ, ਕਿਸਾਨ ਵੀ ਚਾਹੁੰਦਾ ਹੈ, ਸਾਰੇ ਚਾਹੁੰਦੇ ਆ, ਪਰ ਕੋਈ ਉਹਦਾ ਹੱਲ ਜਿਹੜਾ ਖਾਸ ਤੌਰ 'ਤੇ MSP ਦੇ ਰੂਪ 'ਚ ਮਿਲ ਜੇ। ਮੈਂ ਉੱਥੇ ਮੁੱਦਾ ਉਠਾਇਆ ਸੀ ਕਿ ਤੁਸੀਂ MSP ਲੀਗਲ ਕਰ ਦਿਉ ਬਾਕੀ ਫਸਲਾਂ 'ਤੇ, ਅਸੀਂ ਝੋਨਾ ਬੀਜਣ ਹਾਰ ਜਾਂਗੇ, ਝੋਨਾ ਸਾਡੀ ਖੁਰਾਕ ਨਹੀਂ, ਚਾਵਲ ਤਾਂ ਸਾਡੀ ਖੁਰਾਕ ਨਹੀਂ। ਅਸੀਂ ਅਸਲ ਦੇ ਵਿੱਚ 1 ਕਿਲੋ ਝੋਨਾ ਪੈਦਾ ਕਰਨ ਵਾਸਤੇ ਹਰਜਿੰਦਰ ਲਾਲ ਜੀ ਲਗਭਗ 4000 ਲੀਟਰ ਪਾਣੀ ਵਰਤ ਰਹੇ ਹਾਂ, ਕਿੰਨੇ ਸਾਲਾਂ ਤੋਂ? 30-40 ਸਾਲਾਂ ਤੋਂ। ਅਸੀਂ ਇਹਦਾ ਮਤਲਬ ਮੁਲਕ ਨੂੰ ਚੌਲ ਨਹੀਂ ਐਕਸਪੋਰਟ ਕਰ ਰਹੇ,
ਪਾਣੀ ਐਕਸਪੋਰਟ ਕਰ ਰਹੇ ਹਾਂ। ਜੇ ਕਿਸੇ ਪਾਣੀ ਦੀਆਂ ਕੰਪਨੀਆਂ ਨਾਲ ਗੱਲ ਕੀਤੀ ਹੁੰਦੀ ਲੱਖਾਂ ਕਰੋੜਾਂ ਰੁਪਇਆ ਸਾਡੇ ਕੋਲ ਹੁੰਦਾ, ਕਿਉਂਕਿ ਸਾਡਾ ਤਾਂ ਉਹ ਜਿਹੜਾ ਮੋਟਰ ਚਲਾਓ ਸਿੱਧੇ ਹੀ ਭਰ ਲਓ ਜਿਹਨੂੰ ਆਪਾਂ ਓਕ ਨਾਲ ਪੀਂਦੇ ਸੀ ਅੰਮ੍ਰਿਤ ਸੀ, ਉਸੇ ਸਤਲੁਜ ਚੋਂ ਪਾਣੀ ਲੈ ਕੇ 13 ਅਪ੍ਰੈਲ 1699 ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਬਣਾਇਆ ਅਤੇ ਅੱਜ ਉਹੀ ਸਤਲੁਜ ਲੁਧਿਆਣੇ ਤੱਕ ਆਉਂਦੇ ਆਉਂਦੇ ਕਾਲਾ ਹੋ ਜਾਂਦਾ, ਫਾਜ਼ਿਲਕਾ ਤੱਕ ਜਾਂਦੇ ਜਾਂਦੇ ਉਹ ਕੈਂਸਰ ਦੀ ਫੈਕਟਰੀ ਬਣ ਜਾਂਦਾ ਹੈ। ਕਿਹਦੀ ਗਲਤੀ ਹੈ? ਕੁਛ ਲੋਕ ਲਾਲਚੀ ਪੰਪ ਲਾ ਲਏ, ਪਰਮਿਸ਼ਨਾਂ ਲੈ ਲਈਆਂ ਜਾਂ ਉਹਨਾਂ ਨੇ ਪਰਮਿਸ਼ਨਾਂ ਦੇ ਦਿੱਤੀਆਂ ਪੈਸੇ ਲੈ ਕੇ। ਸੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ, ਪਾਣੀ ਵਾਲੇ ਮਾਮਲੇ 'ਚ ਅਸੀਂ ਲੀਕੇਜ ਵੀ ਬੰਦ ਕਰਨੀ ਹੈ। ਬਹੁਤ ਸਾਰੀ ਲੀਕੇਜ ਹੈ ਜਿਹੜੀ ਇੰਟਰਨੈਸ਼ਨਲ ਲੈਵਲ ਤੋਂ ਵੱਧ ਜਾ ਰਿਹਾ ਜਿਹੜਾ ਪਾਣੀ, ਉਹ ਵੀ ਕਰਾਂਗੇ। ਨਹਿਰੀ ਸਿਸਟਮ ਜਿਹੜਾ ਸਭ ਤੋਂ ਪੁਰਾਣਾ ਨਹਿਰੀ ਸਿਸਟਮ ਸਾਡੇ ਕੋਲ ਹੈ ਆਜ਼ਾਦੀ ਤੋਂ ਵੀ ਪਹਿਲਾਂ ਦਾ, ਉਹਨੂੰ ਅਪਡੇਟ ਕਰਾਂਗੇ। ਕੱਸੀਆਂ ਸੂਏ ਖਤਮ ਹੋ ਗਏ, ਉਹਨਾਂ ਨੂੰ ਜਿਉਂਦੇ ਕਰਾਂਗੇ। ਹਾਂਜੀ ਸਰ, ਇਹਦੇ ਵਾਸਤੇ ਸੈਂਟਰ ਸਰਕਾਰ ਨਾਲ ਗੱਲ ਚੱਲਦੀ। ਪਰਾਲੀ ਵਾਸਤੇ ਮੰਗਿਆ ਜੀ, ਪਰਾਲੀ ਵਾਸਤੇ ਅਸੀਂ ਕਹਿ ਵੀ ਇਹਦਾ ਹੱਲ ਇੱਕੋ ਹੀ ਹੈ, ਤੁਸੀਂ ਪੈਸੇ ਦਿਓ, ਕੋਈ ਪੱਤੇ ਦਿਓ, ਕੋਈ ਇਨਸੈਂਟਿਵ ਦੇ ਦਿਓ, ਪਰਾਲੀ ਨੂੰ ਨਹੀਂ ਅੱਗ ਲਾਉਣਗੇ। ਦਿੱਲੀ ਅਤੇ ਪੰਜਾਬ ਦਾ ਤਾਂ ਮੈਂ ਗਰੰਟੀ ਲੈ ਲੈਂਦਾ ਜੀ, ਠੀਕ ਹੈ ਨਾ। ਪਰ ਸੈਂਟਰ ਸਰਕਾਰ ਕੋਲ ਬਹੁਤ ਵੱਡੇ ਵੱਡੇ ਫੰਡ ਪਏ ਨੇ ਵਾਤਾਵਰਨ ਨੂੰ ਬਚਾਉਣ ਸੰਬੰਧੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂ, ਅਗਲੇ ਸਾਲ ਅਸੀਂ ਕੋਸ਼ਿਸ਼ ਕਰਾਂਗੇ ਬਹੁਤ ਸਾਰਾ ਰਕਬਾ ਜਿਹੜਾ ਝੋਨੇ ਤੋਂ ਉਤਾਰ ਲਿਆ ਜਾਵੇ, ਕੋਈ ਹੋਰ ਫਸਲਾਂ ਨੇ ਉਹਨਾਂ ਨੂੰ MSP ਦੇ ਦਈਏ ਜਾਂ ਫਿਰ MSP ਦੇ ਬਰਾਬਰ ਉਹਨਾਂ ਦੀ ਇਨਕਮ ਕਰ ਦਈਏ, ਡਿਫਰੈਂਸ ਪੇ ਕਰ ਦਈਏ, ਕੋਈ ਨਾ ਕੋਈ ਇਹੋ ਜਿਹਾ ਤਰੀਕਾ ਕੱਢੀਏ। ਪਰਾਲੀ ਦਾ ਅੱਗ ਲਾਉਣ ਨੂੰ ਕਿਸੇ ਨੂੰ ਜੀ ਨਹੀਂ ਕਰਦਾ ਜੀ, ਸਭ ਤੋਂ ਪਹਿਲਾਂ ਅੱਗ ਲਾਉਣ ਵਾਲਾ ਜਿਹੜਾ ਉਹਦੇ ਅਤੇ ਉਹਦੇ ਪਰਿਵਾਰ ਦੇ ਫੇਫੜਿਆਂ ਦੇ ਵਿੱਚ ਦੀ ਲੰਘਦਾ ਉਹ ਧੂੰਆਂ, ਕਿਸੇ ਨੂੰ ਚਾਅ ਨਹੀਂ ਹੈਗਾ ਉੱਥੇ ਫੋਟੋਆਂ ਖਿਚਾਉਣ ਦਾ ਜਾਂ ਪਰਚੇ ਕਰਾਉਣ ਦਾ। ਸੋ ਇਸ ਵਾਰ ਅਸੀਂ ਵੀ ਬੇਨਤੀ ਕਰਾਂਗੇ ਕਿ ਬਦਲੀਏ, ਅਗਲੀ ਵਾਰ ਆਪਾਂ ਫਸਲਾਂ ਨੂੰ ਬਦਲ ਕੇ ਪੰਜਾਬ ਨੂੰ ਦੁਬਾਰੇ ਹਰਾ ਭਰਾ ਕਰ ਦਿਆਂਗੇ। ਹੈ ਜੀ, ਘਟਦਾ ਜਾ ਰਿਹਾ ਜੀ, ਹੁਣ ਉਹਨਾਂ 'ਤੇ ਨਾ ਜਾਇਆ ਕਰੋ ਜਿਹਨਾਂ ਕੋਲ 3 ਜਾਂ 4 MLA ਨੇ, ਠੀਕ ਹੈ। ਉਹਨਾਂ ਨੂੰ ਤਾਂ ਉਹਨਾਂ ਕੋਲ ਉਹਨੂੰ ਕੁਛ ਨਹੀਂ ਪਤਾ, ਉਹ ਤਾਂ ਕਹਿੰਦੇ ਸੇਵਾ ਕੇਂਦਰਾਂ 'ਚ ਕਿਉਂ ਬਣਾਉਂਦੇ ਹੋ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕ ਨੇ, ਜਿਹੜੇ ਆਮ ਆਦਮੀ ਕਲੀਨਿਕ ਨੇ, ਸੇਵਾ ਕੇਂਦਰਾਂ 'ਚ ਕਿਉਂ? ਸੇਵਾ ਕੇਂਦਰ ਕਿਹਨੇ ਬਣਾਇਆ ਫਿਰ? ਸਾਡੇ ਪੈਸੇ ਨਾਲ ਹੀ ਬਣੇ ਨੇ। ਹੈ ਜੀ, ਤੁਸੀਂ ਇੱਕ ਕੰਮ ਕਰੋ, ਮੈਨੂੰ ਨਾ ਪੁੱਛੋ ਇਹ ਗੱਲ, ਅੱਜ ਜਾਂ ਕੱਲ੍ਹ ਨੂੰ ਜਿਹੜੇ ਤੁਹਾਡੇ ਨੇੜੇ ਤੇੜੇ ਸੇਵਾ ਕੇਂਦਰ ਹਨ ਉੱਥੇ ਜਾ ਕੇ ਫਿਰ ਵੀਡੀਓ ਬਣਾ ਕੇ ਚੰਗੀ ਤਰ੍ਹਾਂ ਪੋਸਟ ਕਰ। ਦੇਖੋ ਪਤਾ ਕੀ ਆ, ਦੇਖੋ ਖੰਨਾ ਬਹੁਤ ਵੱਡਾ ਸ਼ਹਿਰ ਹੈ। ਖੰਨਾ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਜਿਹੜੀ ਹੈ ਖੰਨਾ ਹੈ, ਉਹ ਖੰਨੇ ਦੇ ਆਲੇ ਦੁਆਲੇ ਜਿੰਨੇ ਵੀ ਹੈ ਜੀ, ਪੁਲਿਸ ਜ਼ਿਲ੍ਹਾ ਵੀ ਬਣਾਇਆ ਹੋਇਆ। ਤਾਂ ਇਹਦੇ ਵਾਸਤੇ ਜੋ ਵੀ ਮੈਂ ਅਸੀਂ ਅਧਿਕਾਰੀਆਂ ਨਾਲ ਗੱਲ ਕਰਾਂਗੇ, ਮੈਂ ਤੁਹਾਨੂੰ ਐਵੇਂ ਕਹਿਦਾ, ਇੱਥੇ ਉਹ ਪਹਿਲਾਂ ਕਹਿ ਗਏ ਜਿਹੜੇ, ਉਹ ਤਾਂ ਘਰੇ ਬੈਠੇ ਨੇ, ਉਹੀ ਕਹੀ ਗਏ ਨੇ ਉਹ। ਇਸ ਕਰਕੇ ਅਸੀਂ ਉਹੀ ਕਹਾਂਗੇ ਜੋ ਕਰ ਸਕਦੇ ਹਾਂ ਅਤੇ ਉਹੀ ਕਰਾਂਗੇ ਜੋ ਕਹਿਤਾ ਹੈ ਜੀ। ਅੱਜ ਤਾਂ ਅਸੀਂ 75 ਮਹੱਲਾ ਕਲੀਨਿਕ ਜਿਹੜੇ ਨੇ ਉਹ ਐਲਾਨ ਕਰਕੇ ਆਏ ਹਾਂ, ਅਤੇ ਆਉਣ ਵਾਲੇ ਦਿਨਾਂ 'ਚ ਖੰਨੇ ਦੇ ਆਲੇ ਦੁਆਲੇ ਵੀ ਸਾਰੇ ਹਲਕਿਆਂ ਦੇ ਵਿੱਚ ਮਹੱਲਾ ਕਲੀਨਿਕ ਬਣਗੇ, ਸਕੂਲ ਸ਼ਾਨਦਾਰ ਹੋਣਗੇ ਅਤੇ ਮੈਡੀਕਲ ਕਾਲਜ ਇੱਥੇ ਆਉਣਗੇ, ਤਾਂ ਕਿ ਸਾਡੇ ਜਿਹੜੇ ਧੀਆਂ ਪੁੱਤ ਨੇ ਉਹ ਉੱਚ ਪੱਧਰ ਦੀ ਸਿੱਖਿਆ ਪ੍ਰਾਪਤ ਕਰਨ, ਪ੍ਰਾਈਵੇਟ ਸਕੂਲਾਂ ਦੇ ਬਰਾਬਰ ਦਾ ਜਿਹੜਾ ਦਰਜਾ ਸਰਕਾਰੀ ਨੂੰ ਮਿਲੇ। ਇਹ ਉਹਨਾਂ ਦੀ ਮਰਜ਼ੀ ਹੋਊਗੀ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਦਾ ਪੱਧਰ ਇੱਕੋ ਜਿਹਾ ਕਰ ਦਿੰਦੇ।